ਨਾਜ਼ਰੀਨ ਪਤਾ ਮੈਂ ਤੁਹਾਨੂੰ ਕੀ ਵਿਖਾਣ ਲੱਗਾ ਇਹ ਹੈਗੀ ਇਹਦੀ ਪੈਟਰੋਲ ਦੀ ਕੀਮਤ ਠੀਕ ਹੈ ਨਾ ਅੱਛਾ ਮੈਨੂੰ ਨਹੀਂ ਸਮਝ ਆਉਂਦੀ ਕਿ ਮੈਂ ਤੁਹਾਨੂੰ ਪੈਟਰੋਲ ਦੀਆਂ ਕੀਮਤਾਂ ਰੋਜ਼ ਕਿਉਂ ਵਿਖਾਉਣਾ ਵਾ ਤੁਸੀਂ ਕਿਹੜਾ ਗੱਡੀ 'ਤੇ ਬਹਿ ਕੇ ਮੇਰਾ ਵਲੌਗ ਵੇਖਦੇ ਹੁੰਦੇ ਹੋ ਹੈ ਨਾ ਮਾਨ ਸਾਹਿਬ ਠੀਕ ਹੋ ਜਾਓ ਤੁਸੀਂ ਫਿਰ ਲੇਟ ਹੋ ਗਏ ਅੱਜ ਟਾਈਮ ਕੀ ਹੋਇਆ ਨਾਜ਼ਰੀਨ ਵੇਖ ਰਹੇ ਹੋ 12:45 ਘਰੋਂ ਮੈਂ ਨਿਕਲਿਆ ਕੰਮ 'ਤੇ ਅਤੇ ਅੱਲਾਹ ਤਾਲਾ ਬਚਾਈ ਤੇਰੀ ਮਿਹਰਬਾਨੀ ਬਹੁਤ ਅੱਛਾ ਨਾਜ਼ਰੀਨ ਕੋਨੇ ਲੱਗੀ ਪਰਚੀ ਉੱਧਰ ਵੀ ਕੋਨੇ ਲੱਗੀ 8 ਵਜੇ ਤੋਂ ਲੈ ਕੇ ਅਤੇ 10 ਵਜੇ ਤੱਕ ਮੈਂ ਇੱਥੇ ਫ੍ਰੀ ਪਾਰਕਿੰਗ ਕਰ ਸਕਣਾ ਜੈਸਾ ਕਿ ਨਾਜ਼ਰੀਨ ਕੋ ਮਲੂਮ ਹੈ ਚਲੋ ਨਾਜ਼ਰੀਨ ਚਲੀਏ ਯਾਰ ਕੰਮ 'ਤੇ ओए अस्सलाम वालेकुम नाज़रीन क्या चल सबके मेरा नाम है उस्मान और आप मुझे देख रहे हैं इतने अच्छा नाज़रीन पता मैं चला कितने वहाँ मैं एक मिनट ना पहले नेविगेशन दे लवा बट पाजी स्टार्ट अच्छा नाज़रीन चला पता मैं हूँ कितने हाँ चला वा मैं उत्थे फेडेक्स दफ्तर फेडेक्स का दफ्तर पता क्यों पोस्ट वाले जेडे ने यार साढ़े ना एक ना पार्सल अड़िया वे मतलब जी मेरी बुढ़ी है ना बुढ़ी मेरी वो पाकिस्तान जो गई सी वापसी तो एक पार्सल जो बुक करवा के आ गई सी सही है तो वो असी ना कोई उन्होंने जी होंगी नहीं और एक नंबर जहा वेखी दा भाई गूगल जाके कि भी सा पार्सल कितने पहुँच गया कितने पहुँच गया की कही तुम पता लग गया ना तो वो यार सानू ना कोई 3 दिन पहले तक सानू ना बखांदा रहा वे हुण वो आके खलो गया वीस पादन कहिंदे ने जो साडे तो नाल दा जो सिटी है ना बिग सिटी बिग बॉस शुरू हो गया ना दिन कल का मैं दसन दी मेरी बुढ़ी अच्छा बिग बॉस कहना बिग सिटी जी है ना वो हैगी साडे नाल दा शहर हूँ उत्थे आके खलो गया पार्सल वो ना अगे तो रेंदे ना पिछे जाते तो मैनू मेरी बुढ़ी जी ना यार निकी जी गल हो तो उन्होंने होंगे कि भी ये हूँ पता नहीं की बनना है सही है तो मैं इधर एक ऑफ्ट्रैक मिलिया जॉब मिली सी फाट मिली सी राइड मिली सी जो तुम समझो तो हूँ मैं उधर जा फेडेक्स के दफ्तर से उन्होंने जाके कहना कि चौधरी तेरी मेहरबानी मेरी जिंदगी सुकून लिया क्योंकि मैं खाली घर चला गया ना तो मेरी बुढ़ी ने मैनू ना खैर मैं तुम्हें कल तो दसा उन्हें मैं पुठिया टंग देना है इन को करना जी गल ने नाज़रीन अल्लाह की कसम मैं भी लगा रहना मैं सीरीयस ना लिया करो मैं तुम्हें कितनी बारी कहा मैं पिछले दिन भी कह दिया मैंने तो बड़ा एक मैसेज आया बड़ा मजेदार जहा और जो मैं कहा मैं सीरीयस ना लिया करो ना तो फिर मैं कहता मैं तुम्हें कहता रहना मैं सीरीयस ना लिया करो अपनी बुढ़ी मैं कहता रहना मैं सीरीयस लिया कर तो मैं तो खजल खराब जहा हो गया नाज़रीन है ना बहरहाल चलने यार तुम उत्थे जाके मैं खाना वा कि मैं मेरे ना की बनया सही घूमते ही इतने नाज़रीन मेरे जुआं नहीं पईयां एवें तुसीं कहो कि उस्मान जुआं पईयां ने एवें कदे कदे नहीं हुंदी जिहड़ी तुहानूं इह हुंदी है ना अक्सर इंज हुंदी हुंदी बल्कि ना सोची जदों बंदा पिया हुंदा ना सोची तो वह इंज करता हुंदा हालांकि उहनूं कहिंदा जुआं पईयां हुंदियां ने आओ यार चलीए एवें मैं गल्लां करदा रहिंदा तुहाडे नाल अल्लाह हाफिज़ ओए इहदे कोई बड़ा डरावना जिहा इलाका शुरू हो गया वे इत्थे ते मतलब मैं आया वा एक दिन पहले भी इतने एक ना नाज़रीन साड़ी ने एक सवारी ने बैल मारती कि भी मैंने इतों इतने मैं खलोती हाँ मैं तो हो गया खजल खराब हालांकि मैं चंगा भला सियाना बहना आदमी हाँ हिसाब ला लो तुम कि औखा ड्रैस होना मैं भला और यार बल्कि इधर तो मेरे एक दोस्त का घर भी है बशारत भाई अभी आपको मैं फोन करने लगा हूँ आप मेरे लिए चाय बनाएंगे ठहर हो जरा मैं बैल मार छो नहीं मिले चेक कर रहे हो तुसी मेरे काम इत्थे घर की है कितने यार हाँ मिल गया देख रहे हो तुसी नाज़रीन इत्थे जाना है मम्मी इत्थे जाना है बिल्कुल इत्थे जाना है यार मैं इत्थे पहुँच ते गया वा ते मेरे को ते पिन नंबर ही कोई नहीं है जेड़ा मैं जाके उन्होंने कहना कि ए मेरे पार्सल का पिन नंबर है मेरी बुढ़ी कितने बुढ़ी ठहरो ना जरा मैं बैल मारा बुढ़ी अपनी नू हाँ जी अस्सलाम वालेकुम हाँ जी जनाब वालेकुम सलाम क्या हाल चाल है आपके ठीक ठाक है चलो सही बिला वजह चक्कर लेकिन चलो शुक्र अलहमदुलिल्लाह मैं तो तकरीबन 4 किलोमीटर दूर सी
ਕਹਿੰਦੇ ਤੁਸੀਂ ਮੇਰੀ ਬੈਲ ਸੁਣੋ ਜ਼ਰਾ, ਬਸ਼ਾਰਤ ਦਾ ਫੋਨ ਆਉਂਦੇ ਬਸ਼ਾਰਤ ਸਾਹਿਬ। ਹਾਂਜੀ ਵੈਲਕਮ ਬਸ਼ਾਰਤ ਸਾਹਿਬ, ਕੀ ਹਾਲ ਚਾਲ ਹੈ ਆਪਕੇ? ਸ਼ੁਕਰ ਅਲਹਮਦੁਲਿਲਾ, ਆਪ ਸੁਣਾਏ ਭਾਈ ਜਾਨ? ਸ਼ੁਕਰ ਅਲਹਮਦੁਲਿਲਾ। ਬਸ਼ਾਰਤ ਸਾਹਿਬ ਨੇ ਨਾਸ਼ਤਾ ਕਰ ਲਿਆ? ਅਸਾ ਦਰਾਜ਼ ਹੋ ਗਿਆ ਜਨਾਬ, ਨਾਸ਼ਤੇ ਕੋ ਆਪ ਤੋਂ ਦੁਪਹਿਰ ਦਾ ਖਾਣਾ ਵੀ ਖਾ ਲਿਆ। ਚਾਹ ਤੇ ਨਹੀਂ ਨਾ ਪੀਤੀ? ਚਾਹ ਨਹੀਂ ਪੀਤੀ ਹਲੇ। ਉਹ ਤਾਂ ਫਿਰ ਮੈਨੂੰ ਪਤਾ ਤੂੰ ਮੈਨੂੰ ਡੀਕਨ ਦਿਆਂ ਮੈਂ, ਤੇ ਫਿਰ ਬਣਾਓ ਭਾਈ ਜਾਨ। ਚਾਹ ਬਣ ਜਾਂਦੀ ਹੈ, ਚਾਹ ਦਾ ਕਿਹੜਾ ਕੋਈ, ਲੇਕਿਨ ਜ਼ਿਆਦਾ ਇਹਤਮਾਮ ਨਾ ਕਰੀ, ਉਹੀ ਮਾੜੇ ਮੋਟੇ ਬਿਸਕੁਟ ਨਾਲ ਜਿਹੜੇ ਹੁੰਦੇ ਨਾ ਉਹ ਹੋ ਜਾਣ, ਨਾਲ ਪੈਟਿਸ ਟੈਪ ਦੇ ਕੋਈ ਜ਼ਿਆਦਾ ਨਾ ਹੋਵੇ, ਕਿਉਂਕਿ ਮੈਂ ਤੇਰਾ ਭਰਾ ਅੱਜ ਕੱਲ੍ਹ ਨਾ ਡਾਇਟ ਕਰ ਰਿਹਾ। ਨਾਜ਼ਰੀਨ, ਮੈਂ ਹੁਣ ਚੱਲਾ ਬਸ਼ਾਰਤ ਕੋਲ, ਤੇ ਬਸ਼ਾਰਤ ਕੋਲੋਂ ਜਾ ਕੇ ਤੁਹਾਨੂੰ ਚਾਹ ਪਿਆਨੇ ਆ, ਬਲਕਿ ਪਿਲਵਾਨੇ ਆ। ਚਲੋ ਜੀ, ਮੇਰੀ ਚਾਹ ਵੀ ਪੱਕੀ ਹੋ ਗਈ ਮਾਸ਼ਾਅੱਲਾ, ਤੇ ਮੈਨੂੰ ਇੱਕ ਜਿਹੜਾ ਨੰਬਰ ਮੈਨੂੰ ਚਾਹੀਦਾ ਸੀ ਉਹ ਵੀ ਮੈਨੂੰ ਮਿਲ ਗਿਆ ਵੇ, ਤੇ ਹੁਣ ਜਾਂਦੇ ਆ ਅੰਦਰ ਤੇ ਜਾ ਕੇ ਵੇਖਨੇ ਆ ਕੀ ਸਿਸਟਮ ਚੱਲ ਰਿਹਾ। ਬੰਦਾ ਬੜਾ ਚੰਗਾ ਸੀ, ਪਤਾ ਕਿਉਂ? ਉਹ ਨਾ, ਉਹਨੂੰ ਮੈਂ ਨੰਬਰ ਦਿੱਤਾ ਆਪਣਾ, ਜਿਹੜਾ ਜ਼ੈਂਡੁੰਗ ਨੰਬਰ ਜਿਹੜਾ ਨਾ, ਮਤਲਬ ਸੀਰੀਅਲ ਨੰਬਰ ਤੁਸੀਂ ਕਹਿ ਲਵੋ, ਸੀਰੀਅਲ ਕਿਲਰ ਨੰਬਰ। ਅਤੇ ਉਹਨੇ ਅੱਗੇ ਜਿੱਥੇ ਉਹਨੂੰ ਦੇਣਾ ਸੀ, ਅਸੀਂ ਉਹਨੂੰ ਟੈਲੀਫੋਨ ਕੀਤਾ, ਉਹਨਾਂ ਨੂੰ ਦੱਸਿਆ ਕਿ ਇਸ ਤਰ੍ਹਾਂ ਵਾਲਾ ਪੈਕਟ ਕਿੱਥੇ ਵੇ, ਅਤੇ ਉਹ ਕਹਿ ਰਹੇ ਨੇ ਅਸੀਂ ਤੈਨੂੰ ਦੱਸਦੇ ਹਾਂ, ਠਹਿਰ ਕੇ ਦੱਸਦੇ ਹਾਂ। ਅਤੇ ਮੈਨੂੰ ਬੰਦਾ ਕਹਿੰਦੇ, ਕਹਿੰਦੇ ਯਾਰ ਉਹਨਾਂ ਨੇ 10 ਮਿੰਟ ਵੀ ਲਾ ਸਕਦੇ ਨੇ, 15 ਮਿੰਟ ਲਾ ਸਕਦੇ ਨੇ। ਮੈਂ ਉਹਨੂੰ ਕਿਹਾ ਯਾਰ ਮੈਂ ਟੈਕਸੀ ਚਲਾਉਣਾ ਵਾ, ਮੇਰੇ ਕੋਲ ਹੁਣ ਅਗਲੀ ਜੋਬ ਹੈਗੀ ਹੈ 15-20 ਮਿੰਟਾਂ ਬਾਅਦ। ਜੋਬ ਨਹੀਂ, ਮਤਲਬ ਕਿ ਚਲੋ ਠੀਕ ਹੈ, ਮਤਲਬ ਚਾਹ ਪੀਣੀ ਵੀ ਜੋਬ ਹੀ ਹੈ ਨਾ, ਉਹ ਵੀ ਤਾਂ ਜ਼ਰੂਰੀ ਕੰਮ ਹੀ ਨਾ। ਅਤੇ ਮੈਂ ਕਿਹਾ ਕਿ ਮੈਨੂੰ ਕੋਈ ਤੂੰ ਆਪਣਾ ਟੈਲੀਫੋਨ ਨੰਬਰ ਇੱਥੇ ਦਾ ਦੇ ਦੇ, ਤਾਂ ਕਿ ਮੈਂ ਤੈਨੂੰ ਫੋਨ ਕਰਕੇ ਨਾ ਪੁੱਛ ਲਵਾਂ। ਕਹਿੰਦਾ ਯਾਰ ਅਸੀਂ ਦਈ ਦਾ ਨਹੀਂ, ਲੇਕਿਨ ਤੂੰ ਇੰਝ ਕਰ, ਤੂੰ ਮੇਰਾ ਟੈਲੀਫੋਨ ਨੰਬਰ ਲੈ ਜਾ, ਆਪ ਮੇਰਾ ਮੋਬਾਈਲ ਨੰਬਰ, ਜਦੋਂ ਮੈਨੂੰ ਦੱਸ ਦੇ ਨਾ ਫੋਨ ਕਰਕੇ, ਤਾਂ ਮੈਂ ਹੀ ਆ ਤੈਨੂੰ ਫੋਨ ਕਰ ਦੇਵਾਂਗਾ, ਅਤੇ ਮੈਂ ਮਤਲਬ ਆਪਣਾ ਨੰਬਰ ਉਹਨੂੰ ਮੈਂ ਦੇ ਆਇਆ ਨਾ, ਅਤੇ ਜਾਂ ਫਿਰ ਤੂੰ ਕਹਿੰਦਾ ਕਿ ਘੰਟੇ ਕੁ ਬਾਅਦ ਮੈਨੂੰ ਫੋਨ ਕਰਕੇ ਤਾਂ ਪੁੱਛ ਲਈ। ਵੈਰੀ ਗੁੱਡ, ਐਂ ਜਿਹਦੇ ਵੀ ਬੰਦੇ ਨਾਜ਼ਰੀਨ ਹੁੰਦੇ ਨੇ, ਸਾਰੇ ਮੇਰੇ ਵਰਗੇ ਨਹੀਂ ਹੁੰਦੇ। ਆਹੋ ਚਲੋ ਚਲੀਏ ਯਾਰ, ਚਾਹ ਪੀ ਕੇ ਆਈਏ। ਉਹ ਡੀਕਦਾ ਹੋਣਾ ਨਵੀਨ ਚੌਧਰੀ, ਤੁਹਾਨੂੰ ਮੈਂ ਬਖਾਨਾ, ਉਹਨੇ ਬਾਕੀ ਸਿਰਫ ਚਾਹ ਬਣਾਈ ਹੈ, ਨਾਲ ਕੋਈ ਬਿਸਕੁਟ ਵੀ ਉਹਨੇ ਤਿਆਰ ਕੀਤੇ ਸੀ। ਬਖਾਨਾ ਤੁਹਾਨੂੰ ਅੱਜ। ਅੱਛਾ, ਕਿੰਨੇ ਮਿੰਟ ਲੱਗਣੇ ਨੇ? 6 ਮਿੰਟ ਲੱਗਣੇ ਨੇ, ਅਤੇ 1.9 ਮਤਲਬ 1.9 ਕਿਲੋਮੀਟਰ ਹੈ। ਲੈ 6 ਮਿੰਟ ਲੱਗਣੇ ਨੇ, ਅਸੀਂ 50 ਮਿੰਟਾਂ 'ਚ ਉੱਥੇ ਹੋਣਾ, 1 ਮਿੰਟ ਬਚਾਉਂਦੇ ਹਾਂ ਹੁਣੇ ਰਾਹ ਦੇ ਵਿੱਚ ਰੇਸਾਂ ਦੇ ਕੇ। ਅੱਛਾ, ਇਹ ਰਾਸ਼ ਨਾਜ਼ਰੀਨ ਸਾਹਮਣੇ, ਇਸ ਵਜ੍ਹਾ ਸੇ 6 ਮਿੰਟ ਨਾਰਮਲ 2 ਕਿਲੋਮੀਟਰ 2 ਮਿੰਟਾਂ 'ਚ 3 ਮਿੰਟਾਂ 'ਚ ਹੋ ਜਾਂਦਾ। ਆਹੋ ਇਹ ਕੀ ਪੰਗਾ ਪਿਆ ਹੈ, ਬਖਾਨਾ ਤੁਹਾਨੂੰ ਹੁਣੇ। ਓਏ ਉਹ ਲੱਗਾ ਯਾਰ, ਆਏ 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 ਆਏ, ਗੌਰ ਕਰ ਰਹੇ ਤੁਸੀਂ ਗੱਲ 'ਤੇ ਨਾਜ਼ਰੀਨ? ਔਰ ਰਸ਼ ਲੱਗਾ ਹੈ। ਇੱਥੇ ਨਾ ਵੈਸੇ ਅਕਸਰ ਹੀ ਜਿਹੜਾ ਨਾ ਇੱਥੇ ਰਸ਼ ਰਹਿੰਦਾ, ਪਤਾ ਕਿਉਂ? ਇਹਦਾ ਉੱਤੇ ਪੁੱਲ ਦੇਖ ਰਹੇ ਹੋ ਨਾਜ਼ਰੀਨ ਤੁਸੀਂ, ਇਹਦਾ ਤੁਸੀਂ ਪੁੱਲ ਦੇਖ ਰਹੇ ਹੋ, ਐਮਾ ਵੀ ਵੇਖ ਰਿਹਾ, ਮੈਨੂੰ ਨਹੀਂ ਪਤਾ ਕਦੋਂ ਰਸ਼ ਰਹਿੰਦਾ। ਕੋਈ ਬੰਦਾ ਨਹੀਂ ਹੈ ਜਿਹੜਾ ਸਕੂਨ ਨਾਲ ਗੱਲ ਕਰੇ, ਮਤਲਬ ਗੱਡੀ ਦੇ ਵਿੱਚ ਸਪੈਸ਼ਲੀ, ਠੀਕ ਹੈ? ਲੜਨ ਨੂੰ ਪੈਂਦੇ ਨੇ ਕਸਮ ਨਾਜ਼ਰੀਨ, ਤੁਸੀਂ ਵੇਖਿਆ ਨਹੀਂ ਹੁਣ? ਆਈ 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 ਨਾਜ਼ਰੀਨ, ਪਤਾ ਕੀ ਹੋਇਆ ਯਾਰ, ਉਹ ਮੈਨੂੰ ਨਾ ਫੋਨ ਆਇਆ, ਉਹਦਾ ਕੀ ਨਾਮ, ਇਹਦਾ ਜਿਹਨੂੰ ਮੈਂ ਫੋਨ ਨੰਬਰ ਆਪਣਾ ਦੇ ਕੇ ਆਇਆ ਸੀ ਨਾ, ਉਦੋਂ ਮੈਨੂੰ ਫੋਨ ਆਇਆ ਕਹਿਣ ਦੇ ਕਿ ਪੈਕਟ ਤੁਹਾਡੇ ਇੱਥੇ ਪਏ ਨੇ, ਅਤੇ ਤੂੰ ਆਪੇ ਲੈਣ ਆਉਣਾ ਵੇ ਕਿ ਅਸੀਂ ਪਹੁੰਚਾਈਏ ਤੁਹਾਡੇ ਘਰ। ਮੈਂ ਕਿਹਾ ਨਹੀਂ ਨਹੀਂ ਚੌਧਰੀ, ਮੈਂ ਆ ਰਿਹਾ ਵਾਂ। ਫਿਰ ਮੈਂ ਬਸ਼ਾਰਤ ਸਾਹਿਬ ਨੂੰ ਫੋਨ ਕੀਤਾ, ਮੈਂ ਬਸ਼ਾਰਤ ਸਾਹਿਬ ਚਾਹ 2 ਕੱਪ ਜਿਹੜੇ ਨਾ ਤੁਸੀਂ ਆਪੇ ਪੀਓ, ਅਤੇ ਨਾਲੇ ਉਹਦੇ ਕੋਲ ਮੈਂ ਸੌਰੀ ਕੀਤੀ ਹੈ। ਹੁਣ ਮੈਂ ਫਿਰ ਇੱਥੇ ਆ ਗਿਆ ਵਾਂ, ਨਵੀਂ ਤਾਜ਼ੀ ਗੱਲ ਨਹੀਂ ਸਮਝ ਲੱਗੀ। ਲਓ ਜੀ ਨਾਜ਼ਰੀਨ, ਅਸੀਂ ਇੱਥੇ ਪਹੁੰਚ ਗਏ ਯਾਰ, ਵੈਰੀ ਗੁੱਡ ਬੰਦਾ ਸੀ ਹੈ ਨਾ, ਨੁਮਦ ਰਾਏ। 3 ਨੰਬਰ ਕਿੱਥੇ ਵੇ? ਆਏ ਅੱਲਾਹ ਅਕਬਰ, ਦੇਖੋ ਕੀ ਬਣਦਾ ਹੁਣ ਨਾਜ਼ਰੀਨ ਇੱਥੇ। ਓਕੇ ਨਾਜ਼ਰੀਨ, ਇਹ ਸਾਡੇ ਹੈਗੇ ਨੇ 2 ਪੈਕਟ, ਸਹੀ ਹੈ? ਇਹਨਾਂ ਨੂੰ ਰੱਖੀਏ ਅੰਦਰ, ਅਤੇ ਕੱਪ ਕੱਪ ਕੇ ਲਈਏ ਅੱਲਾ ਹਾਫਿਜ਼। ਚਲੋ ਯਾਰ, ਸ਼ੁਕਰ ਅਲਹਮਦੁਲਿਲਾ। ਐ ਮੈਂ ਆਪਣੀ ਬੁੱਢੀ ਨੂੰ ਜਦੋਂ ਦੱਸਣਾ ਨਾ ਟੈਲੀਫੋਨ 'ਤੇ, ਬਲਕਿ ਮੈਂ ਟੈਲੀਫੋਨ 'ਤੇ ਨਹੀਂ ਦੱਸਣਾ, ਉਹਨੂੰ ਮੈਂ ਘਰ ਜਾ ਕੇ ਦੱਸਣਾ, ਲੇਕਿਨ ਮਸਲਾ ਇਹ ਵੀ ਨਾਜ਼ਰੀਨ ਕਿ ਮੈਂ ਤੁਹਾਨੂੰ ਉਹਦਾ ਰਿਐਕਸ਼ਨ ਚੈੱਕ ਨਹੀਂ ਕਰਵਾ ਸਕਦਾ। ਓਏ ਇਹ ਗੱਲ ਤੁਸੀਂ ਇਹ ਸਮਝੋ ਕਿ ਬਹੁਤ ਮਜ਼ਾ ਆਇਆ ਉਹਨੂੰ, ਓਕੇ? ਜਾਣਾ ਕਿੱਧਰ ਯਾਰ, ਮੈਂ ਬੰਦੇ ਨੂੰ ਮਿਲਣਾ, ਔਰ ਉਸ ਬੰਦੇ ਨੂੰ ਮੈਂ ਰੁਪਈਏ ਨਾ ਉਹਨੂੰ ਮੈਂ ਕੁਛ ਦੇਣਾ, ਗੱਲ ਨਹੀਂ ਸਮਝ ਲੱਗੀ? ਉਹਨੇ ਬਹੁਤ ਹੈਲਪ ਕੀਤੀ ਆ ਕਸਮ ਮੇਰੀ, ਹੈ ਨਾ? ਆਹੋ ਮੈਂ ਭਾਈ ਹੋਰਾਂ ਨੂੰ ਮਿਲ ਲਿਆ ਵੇ। ਥੈਂਕਸ ਐਂਡ ਚੀਸ। ਚਲੀਏ ਹੁਣ ਕਾਰ, ਅਤੇ ਘਰ ਜਾ ਕੇ ਹੁਣ ਤਿਆਰੀ ਕਰੀਏ ਮਹਿੰਦੀ ਦੀ। ਗੱਲ ਨਹੀਂ ਸਮਝ ਲੱਗੀ, ਅੱਜ ਮਹਿੰਦੀ 'ਤੇ ਜਾ ਰਹੇ ਹਾਂ ਨਾਜ਼ਰੀਨ, ਉਹ ਪਿਛਲੇ ਦਿਨ 'ਚ ਮਾਈਓ ਤਾਂ ਨਹੀਂ ਸੀ ਗਏ ਸੀ, ਅਤੇ ਮੈਂ ਉੱਥੇ ਨਾ ਕੋਈ ਵੀਡੀਓ ਅਪਲੋਡ ਨਹੀਂ ਕਰ ਸਕਿਆ, ਲੇਕਿਨ ਅੱਜ ਇਨਸ਼ਾਅੱਲਾ ਤਾਲਾ ਮੈਂ ਉਸ ਕਿਸਮ ਦੀ ਵੀਡੀਓ ਜਿਹੜੀ ਮੈਂ ਬਣਾਵਾਂਗਾ, ਤਾਂ ਕਿ ਮੈਂ ਅਪਲੋਡ ਵੀ ਕਰ ਸਕਾਂ। ਗੱਲ ਨਹੀਂ ਸਮਝ ਲੱਗੀ, ਦੁਆ ਕਰਿਓ। ਆਹੋ ਮੈਂ ਕਹਿ ਲੱਗਾ ਨਾਜ਼ਰੀਨ ਆਪਣੀ ਬੁੱਢੀ ਨੂੰ ਫੋਨ, ਠੀਕ ਹੈ? ਉਹਨੂੰ ਮੈਂ ਪਾਰਸਲ ਦਾ ਨਾ ਕਹਿਣਾ ਵੇ, ਕਿਉਂਕਿ ਇਹ ਜਿਹੜੇ ਨਾ ਪਾਰਸਲ, ਇਹ ਬੁੱਢੀਆਂ ਨੂੰ ਪਤਾ ਹੋਵੇ ਕਿ ਅਗਰ ਇਹ ਨਹੀਂ ਪਹੁੰਚੇਗਾ ਤਾਂ ਉਹਦੀ ਕੀ ਪਰੇਸ਼ਾਨੀ ਹੈ। ਬੰਦਿਆਂ ਨੂੰ ਤਾਂ ਨਹੀਂ ਪਤਾ, ਅਤੇ ਹੁਣ ਮੈਂ ਆਪਣੀ ਬੁੱਢੀ ਨੂੰ ਪ੍ਰੈਂਕ ਕਾਲ ਕਰਨ ਲੱਗਾ ਵਾਂ,
और उन्होंने कहने लगा वा कि पर पार्सल जाना वो असी इंग्लैंड भेज छड़िया ठीक है इंज का कुछ कहना वा तो जी ना फोन आ गया हाँ जी जनाब अस्सलाम वालेकुम हाँ जी जनाब ठीक ठाक पिछली डीन कहते पार्सल नहीं किसी ने जवाब दिता पार्सल ਹਰ ਇੱਕ ਅੱਧੇ ਘੰਟੇ ਬਾਅਦ ਮੈਂ ਹਰ ਦਸ ਮਿੰਟ ਬਾਅਦ ਦੇਖਦੇ ਕਿੱਥੇ ਪਹੁੰਚੇ ਕਿੱਥੇ ਪਹੁੰਚੇ ਅਸੀਂ ਪਤਾ ਨੀ ਕਿਹੜੀ ਹੈ ਪੋਸਟ ਜਿਹੜੀ ਘਰ ਆਉਂਦੀ ਵੀ ਤੇ ਕੈਸ਼ਰ ਦੀ ਆਏ ਆ ਇੱਕ ਮੈਨੂੰ ਤੂੰ ਭੇਜਿਆ ਵੀ ਸਿਰਫ ਇੱਕ ਸੈਂਡ ਜਿਹੜਾ ਕੀ ਸੀਰੀਅਲ ਨੰਬਰ ਸੀ ਤੇ ਮੈਂ ਉਹਨਾਂ ਨੂੰ ਕਹਿੰਦੇ ਮੈਂ ਕਿਹਾ ਦੋ ਪੈਕਟ ਨੇ ਨਾ ਸਾਡੇ ਉਹਨਾਂ ਬਾਰਾਂ ਕੰਪਿਊਟਰ ਦੇ ਵਿੱਚ ਵੇਖ ਕੇ ਤੇ ਕਹਿੰਦੇ ਕਿ ਆਹੋ ਦੋ ਪੈਕਟ ਨੇ ਇਹ 9:30 ਦੇ ਉੱਤੇ ਅਪਲੇਨ ਕੀਤਾ ਨਾ ਅਪਲੇਨ ਹੁੰਦਾ ਵੀ ਜਿਵੇਂ ਕੋਈ ਵੀ ਨਹੀਂ ਆਇਆ ਮੈਂ ਨੂੰ ਨਹੀਂ ਪਤਾ ਜਨਾਬ ਮੈਂ ਤੁਹਾਨੂੰ ਦੱਸਣਾ ਨਾ ਮੈਂ ਕਿਤੇ ਗਈ ਨਹੀਂ ਮੈਂ ਇੱਕ ਦਿਨ ਬਾਜ਼ਾਰ ਗਈ ਆ ਦੂਸਰੇ ਦਿਨ ਜਿੱਦਣ ਲਿਖਿਆ ਆਇਆ ਮੈਂ ਲਗਾਤਾਰ ਘਰ ਰਹਿੰਦੇ ਹੀ ਮੰਗਲ ਨੂੰ ਲਿਖਿਆ ਆਇਆ ਸੀ ਕਿ ਬੁੱਧ ਨੂੰ ਕਿ ਬੁੱਧ ਨੂੰ ਆਉਣਾ ਬੁੱਧ ਜੀ ਡੀ ਕੇ ਅੱਜ ਮੇਰਾ ਉੱਡ ਕੇ ਜੁਮੇ ਜਾ ਕੇ ਡੇਟ ਬਦਲ ਛੜੀ ਮੈਂ ਥੱਲੇ ਬੈਠੀ ਹਾਂ ਬੈਲ ਚੱਲਣ ਡੇ ਚਲੋ ਵੇਖਨੇ ਸਵੇਰ ਨਹੀਂ ਤੇ ਫੇਰ ਇਹਨਾਂ ਨੂੰ ਆ ਕੇ ਸਿਰ ਪਾੜਨੇ ਇਹਨਾਂ ਦਾ ਮੈਂ ਤਾਂ ਫੋਟੋ ਘਰ ਲਈ ਨਾ ਹੁਣ ਕੀ ਆਉਂਦੇ ਆ ਨਹੀਂ ਹੈ ਕੋਈ ਹੈ ਨਾ ਬੱਚਿਆਂ ਦੇ ਕੋਈ ਹੋਰ ਕੋਈ ਪਾਨ ਪੂਨ ਵਾਲੇ ਕੋਈ ਅੱਜ ਦੇ ਹੈ ਮੈਂ ਕਿਹਾ ਕੋਈ ਹੈ ਨਾ ਬੱਚਿਆਂ ਦੇ ਕੋਈ ਕੱਪੜੇ ਛੱਪੜੇ ਉਹਦੇ ਵਿੱਚ ਹੀ ਸਾਰਾ ਕੁਝ ਨਹੀਂ ਨਹੀਂ ਉਹਦੇ ਵਿੱਚ ਕੱਪੜੇ ਛੱਪੜੇ ਹੁਣ ਤੇ ਵਿਆਹ ਲਈ ਤੇ ਹੈ ਰੇ ਮੇਰੇ ਕੋਲ ਅਹੇ ਮੈਂ ਤਾਂ ਦੋ ਫੁੱਟ ਵਾ ਕਲੀਆਂ ਨਾ ਟੀਨ ਤੱਕ दोबारा ना जावा ड्रामा करा दू जा पासवर्ड कल दो मैं कलो ਮੈਂ ਵੇਖਾਂ ਜਾ ਕੇ ਨਾ ਕਿ ਆ ਕੀ ਡਰਾਮਾ ਕਰਾਂਦੇ ਨੇ ਚੱਲ ਸਹੀ ਮੈਂ ਵੇਖਣਾ ਮੈਨੂੰ ਤੇ ਦੂਜਾ ਤੁਸੀਂ ਨਾ ਜ਼ੈਂਡਿੰਗ ਨੰਬਰ ਤੋਂ ਦੂਜਾ ਭੇਜੋ ਜ਼ਰਾ ਤੇ ਦੋਵੇਂ ਕਾ ਛੜੇ ਨੇ ਅੱਲਾ ਹਾਫਿਜ਼ ਚਲੋ ਅੱਲਾ ਹਾਫਿਜ਼ ਮੈਨੂੰ ਨਹੀਂ ਪਤਾ ਕਿ ਮੈਂ ਚੰਗਾ ਕੀਤਾ ਕਿ ਮਾੜਾ ਕੀਤਾ ਹੈ ਉਹਦੇ ਮੈਨੇ ਜਜ਼ਬਾਤ ਦੇ ਨਾਲ ਖੇਲੇ ਨਾਜ਼ਰੀਨ ਮਾੜੀ ਗੱਲ ਹੈ ਅੱਛਾ ਨਾਜ਼ਰੀਨ ਮੈਂ ਪਹੁੰਚ ਗਿਆ ਘਰ ਠੀਕ ਹੈ ਹੁਣ ਮੈਂ ਜਿਹੜੇ ਪੈਕਟ ਨੇ ਨਾ ਪਿੱਛੇ ਇਹ ਰੱਖਣਾ ਜਾ ਕੇ ਮੈਂ ਆਪਣੇ ਬੂਹੇ ਅੱਗੇ ਠੀਕ ਹੈ ਤੇ ਫਿਰ ਮੈਂ ਬੈਲ ਦੇ ਕੇ ਨਾ ਤੇ ਸਾਈਡ ਤੇ ਹੋ ਜਾਣਾ ਗੱਲ ਸਮਝ ਲੱਗੀ अच्छा मैं पार्सल इतने रख छे ने हम दोवें अच्छा मैं ना अपनी बुढ़ी ने कहा वे फोन करके कि वीडियो बना के ना बाहर आई तो मैं ना कोई शह जी ना तेनू है नहीं नहीं जनाब आ गए ने शुक्र अलहमदुल्ला वो चाबी खड़कती पई सी कैसे जनाब कैसे सरप्राइज मिली तुम आहो हाँ जी ਉਹ ਚਲੋ ਯਾਰ ਨਾਜ਼ਰੀਨ ਮੈਂ ਹੁਣ ਤੁਹਾਡੇ ਕੋਲ ਇੱਥੇ ਲੈਣਾ ਇਜਾਜ਼ਤ ਮੈਂ ਚੱਲਾਂ ਇੱਕ ਛੋਟਾ ਜਿਹਾ ਮੈਨੂੰ ਆਫਤਰ ਆਇਆ ਉਹ ਕਰਨ ਚੱਲਾਵਾਂ ਫਿਰ ਉਸ ਬਾਅਦ ਤਿਆਰ ਹੋਣਾ ਆ ਕੇ ਅਤੇ ਯਾਰ ਮੈਨੂੰ ਦੁਆਵਾਂ ਦੇ ਯਾਦ ਰੱਖਿਓ ਆਪਾਂ ਧਿਆਨ ਰੱਖਿਆ ਕਰ ਠੀਕ ਹੈ ਨਾ ਤੱਕ ਕਰੀਏ ਬਾਕੀ